मुकेश ऋषि जी मेरे ना इतने मौजूद ने, सर थोड़ा बहुत बहुत स्वागत है सब तो पहला थे। सत श्री अकाल थानू भी ते सारे नु। की हाल ने? बहुत चंगा, एकदम फर्स्ट क्लास जी। सो पंजाबी फिल्म तुम आप तो पहले भी कर चुके हो, राइट? हुन इस फिल्म निडर बारे मैं जरूर जानना चाहवांगी। तुम इस प्रोड्यूस भी कर रहे हो एंड नाल दे नाल राघव नू जो है इस दे विच लॉन्च कर रहे हो पंजाबी इंडस्ट्री विच। सो प्लीज दसो निडर कॉन्सेप्ट की है। पहले तो मैं दसूंगा कि किस तरह ये सारी चीज़ें सामने आई हैं, क्योंकि मैं पंजाब और चंडीगढ़ पढ़िया हुआ हाँ, तो मेरा लगाव जरा चंडीगढ़ बहुत ज़्यादा, तो गेड़ी रूट फिल्म्स भी जड़ा है इतों ही आया। एक गेड़ी रूट से इतने जितने असं सारे कट्ठे होके दोस्त लोग शामी मिलते सी, तो उतों गेड़ी रूट पैदा होया, तो इस तरह शुरू होया। मैं मैनू बेटे नू कुछ कर रहे से, उन्हें कुछ पहले किया सी, लेकिन कुछ सोच रहे से बारे से किया जाए। फिर मैनू लगा कि हमेशा पंजाबी भरावान ने दोस्तों ने शिकायत की कि ज़्यादा मैं काम नहीं कर रहा इतने, तो मैंने इस तरह लगा कि क्यों ना अपने बेटे ही लॉन्च किया जाए इतने। और फिर असी शुरुआत की थी कहानी दी, कहानी लभी, कहानी बड़े सीनियर राइटर जेडे मारूफ मिर्जा साहब ने लिखी है कहानी, उन्होंने बैठ के फिर काफ़ी महीने लग गए कहानी नू बनाया असी। तो इस तरह सारा रतन औलख जी दे नाल बैठे, फिर रतन औलख जी ने काफ़ी सलाह दी भाई इस तरह इनू बनाने इतने पंजाबी चीज़ नू बनाने, ये बहुत अच्छा रहेगा। तो मैंने लगा कि शायद मैं जो चीज़ मैं नहीं कर पाया वो दाईएस, तो इस तरह करते हैं तो मज़ा आएगा सारे नू। तो इस तरह फिर इस ऐसी साड़ी शुरुआत की पंजाबी ची फिल्म बनाई जाएगी और लॉन्च किया जाए बेटे जी। तो निडर की जब मैं पूछा कि निडर किस मतलब किस तरह की कहानी है निडर? कहानी तो थोड़ा सा मैं थोनों दस पावगा। मैं एक तो सब तो पहले साड़ी कोशिश है कि कहानी ऐसी बनाई जाए जड़ी सब लोग देख सकन, परिवार के सारे लोग बैठे हों और सबनों मज़ा आए। फिर मेरी कोशिश थी कि कहानी कुछ इस तरह की मैसेज जरूर होना चाहिए उस कहानी के, ऐसा कि करना चाहवागा मैं खास, तो वो खास ने मेरा काफ़ी टाइम लिया कि कुछ ना कुछ मैं ज़रूर चाहवागा कि अगर इस कहानी चु निकल के आए अच्छी कोई गल निकल के आए, साड़ी कोशिश सी। और रिश्तों की इहदे विच मैं काफ़ी लड़ी जड़ी बड़ी स्ट्रोंग हैगी, और फादर एंड सन की एक बॉन्डिंग जी मैं उस काफ़ी प्ले किया कहानी के। सब तो पहला कि साड़ी कहानी जी स्टार है, फिर असी उहदे विच बैठे दे, तो ऐसा नहीं कि कहानी नहीं है और असी स्टार नहीं, ऐसा नहीं है, कहानी नू बनाया गया। लेकिन जिस तरह मैं थोड़ा दसा, मैं चाहता सी कि कोई रिश्तों के आस पास ही कहानी बने ताकि एक अच्छा मैसेज जाए। और अजकल फादर और बेटियां दे विच थोड़ा जा मैं दूरियां वधदियां जा रही ने, कई बार हुंदा कि आपस गलबात ज़्यादा नहीं होंगी तो थोड़ी दूरियां वधदियां जांदियां ने। मैं सोचा कि इसनों थोड़ा जा घटाया जाए, क्योंकि ये बहुत जरूरी है कि रिश्ते जड़े ने वो कायम रहने चाहिए। भले ही तुसी दूर रहो को नज़दीक रहो उदेज ना फर्क नहीं पड़ता, लेकिन थोड़े दिल ते रहने चाहिए ना मिले हुए। तो उस तरह की मैं कहानी पिरोई है कि शायद मैं उम्मीद करदा कि कुछ अच्छी गल दे पाऊँगा एक ऐसे बच्चे दी जिसने फादर ने अगर उन्होंने कुछ ऐसी गल कह दी है जी बस की नहीं है, पर फिर भी उन्हें ना नहीं की, ये सब तो वड्डी जरा उसके अंदर का मीनिंग हैगा और वो कर गुजरदा उस चीज़ नू, और वही साड़ी कहानी का मकसद बन गया इस फिल्म दे विच। राघव किन्ने एक्साइटेड सी, उन्हों का कितना परसेंट डिसीजन सीगा कि हाँ पंजाबी फिल्म इंडस्ट्री विच हाँ एंट्री होनी चाहिए और मैं डेब्यू करना चाहता हूँ? मैं तो फ्रीली डिस्कस किया सी उहदे, उन्हें एक फिल्म एयरफोर्स बेस पर की सी जिहड़ी सारे एयरफोर्स स्टेशन पर दिखाई गई, उदू मैं देख लिया सी उसके अंदर ये चीज़ तो है कि उसके अंदर एक एक्टर हैगा, ये तो मैं समझ आ गई। फिर मैं चाहता सी उसकी पर्सनैलिटी के हिसाब न कुछ कहानी बने जी उन्होंने सूट करती हो, तो उसी तरह का असी सोचा। लेकिन जिस वक्त मैं उन्होंने कहा, मैं उसको समझाया कि मैं देख भाई इस तरह से तू पंजाबी बोलते नहीं सी, अंग्रेजी छपते रहते सब ये करते, ये मौका है तेन वापस पंजाबी हो के पंजाबी दसन का तेरे लिए मौका है, तो उन्हें जरूर कर, क्यों पंजाबी ज़्यादा उत्थे बॉम्बे पैदा हुए उस माहौल से रहे उत्थे, तो पंजाबी उंज पढ़ लेना उंज उस तरह से, लेकिन जिहड़ी हुंदी थोड़ी प्रॉब्लम वो रहिंदी सी। मैं कह दी तैनूं मौका मिलेगा, और मैं उन्होंने इन्नी गल कही कि जिंदगी दे विच याद रखना कि शायद साडे असी न्यूज़ सुनदे हां कि लैंग्वेज पिछे लोग एक दूसरे पिछे बहस हुंदी है बड़ी, लेकिन तेरे फादर का एक्सपीरियंस है कि लैंग्वेज ने मैनू बहुत कुछ दिता, मैं कुछ नहीं बोल पाता लेकिन जो भी बोल पाना मैनू उत्थे लोगों ने पसंद किया। देव आंध्रा दे विच मैनू कोई लैंग्वेज नहीं आती, लेकिन फिर भी मैं उन्होंने अपना करता बंदा वा, तो मैं कहना कि लैंग्वेज थोड़ी भी तुसी कोई बोल पाओ ये बहुत वड्डी जीत हुंदी है, ते पंजाबी ते तेरी अपनी लैंग्वेज है, यू शुड डू। फिर उन्हें मन बना के मैंने दसिया यस आई एम रेडी टू डू दिस, मैं कहा ठीक है फिर शुरू हो जाओ। फिर सारी जिन्हें भी जरूरत होंदिया ने कि ताकि अच्छी तरह बोल पाए वो सारिया असी ध्यान रखी।
एज अ प्रोड्यूसर क्योंकि ਜਿਹੜਾ ਤੁਸੀਂ ਕਿਹਾ ਕਿ ਹੈ ਨਾ ਇੱਕ ਤਾਂ ਤੁਸੀਂ ਇੱਥੇ ਚੰਡੀਗੜ੍ਹ ਹੀ ਤੁਹਾਡੀ ਸਟੱਡੀ ਜਿਹੜੀ ਹੈ ਇੱਥੇ ਹੋਈ ਹੈ ਨਾ ਔਰ ਤੁਸੀਂ ਚੰਡੀਗੜ੍ਹ ਦੇ ਗਿਹੜੀ ਰੂਟ 'ਤੇ ਘੁੰਮੇ ਵੀ ਬਹੁਤ ਹੋ ਰਾਈਟ ਬਹੁਤ ਜ਼ਿਆਦਾ ਇੱਦਾਂ ਆਪਣਾ ਜਿਹੜਾ ਲਾਈਫ ਦਾ ਮੇਨ ਪਾਰਟ ਹੈ ਤੁਸੀਂ ਇੱਥੇ ਸਪੈਂਡ ਕੀਤਾ ਬਟ ਸਟਿਲ ਜਿਹੜਾ ਤੁਸੀਂ ਕੰਮ ਜਿਹੜਾ ਸਟਾਰਟ ਕੀਤਾ ਉਹ ਬੋਲੀਵੁੱਡ ਵਿੱਚ ਕੀਤਾ ਰਾਈਟ ਤੁਸੀਂ ਪੰਜਾਬੀ ਫਿਲਮਾਂ ਵੀ ਨੋ ਡਾਊਟ ਕੀਤੀਆਂ ਨੇ ਰਾਈਟ ਤੇਲਗੂ ਤਮਿਲ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਔਰ ਬਹੁਤ ਅੱਛਾ ਰਿਸਪੋਂਸ ਹਮੇਸ਼ਾ ਉਹਨਾਂ ਨੂੰ ਮਿਲਿਆ ਔਰ ਤੁਹਾਡਾ ਇੱਕ ਵੱਡਾ ਨਾਮ ਹੈ ਬੋਲੀਵੁੱਡ ਵਿੱਚ ਬੋਲੀਵੁੱਡ ਵਿੱਚ ਔਰ ਹਰ ਉਸ ਜਗ੍ਹਾ 'ਤੇ ਜਿੱਥੇ ਤੁਸੀਂ ਕੰਮ ਕੀਤਾ ਬਟ ਸਟਿਲ ਜਦੋਂ ਤੁਸੀਂ ਹੁਣ ਪੰਜਾਬੀ ਇੰਡਸਟਰੀ ਵਿੱਚ ਆਏ ਤਾਂ ਤੁਹਾਨੂੰ ਲੱਗਦਾ ਹੈ ਕਿ ਬੀਂਗ ਅ ਪ੍ਰੋਡਿਊਸਰ ਤੁਸੀਂ ਜੋ ਫਿਲਮ ਪ੍ਰੋਡਿਊਸ ਕਰ ਰਹੇ ਹੋ ਕਿ ਇੱਥੇ ਉਹ ਮਾਰਕੀਟ ਬਣੀ ਹੋਈ ਹੈ ਕਿ ਇੱਥੇ ਅਗਰ ਇਨਵੈਸਟ ਕਰੋ ਤਾਂ ਉਨੀ ਕੁ ਤੁਹਾਨੂੰ ਜਿਹੜੀ ਰਿਟਰਨ ਵੀ ਹਾਂ ਮਿਲ ਸਕਦੀ ਹੈ ਸਭ ਤੋਂ ਵੱਡੀ ਚੀਜ਼ ਹੈ ਕਿ ਅਗਰ ਤੁਸੀਂ ਸ਼ੁਰੂਆਤ ਪੰਜਾਬੀ ਦੇਖੋ ਤਾਂ ਪੰਜਾਬੀ ਦੀ ਸ਼ੁਰੂਆਤ ਇਤਨੀ ਅੱਛੀ ਨਹੀਂ ਸੀ ਹੈ ਉਹਦੇ 'ਚ ਕਾਫੀ ਕਮਜ਼ੋਰੀਆਂ ਰਹੀਆਂ ਲੇਕਿਨ ਫਿਰ ਵੀ ਲੋਕਾਂ ਨੇ ਉਹਨੂੰ ਪਿਆਰ ਕੀਤਾ ਅਸੀਂ ਉਦੋਂ ਕਿਸੇ ਨੂੰ ਇੰਨੀ ਸਮਝ ਨਹੀਂ ਹੁੰਦੀ ਸੀ ਕਿ ਟੈਕਨੀਕਲੀ ਫਿਲਮ ਕੀ ਹੁੰਦੀ ਹੈ ਔਰ ਫਿਲਮ ਆਪਣੀ ਲੈਂਗੁਏਜ ਦੀ ਸੀ ਸਾਰਿਆਂ ਨੇ ਪਸੰਦ ਕੀਤਾ ਉਹਨੂੰ ਫਿਰ ਜਦੋਂ ਬਾਲੀਵੁੱਡ ਦਾ ਸਿਨੇਮਾ ਬੈਟਰ ਹੋਇਆ ਤਾਂ ਇਹ ਬਹੁਤ ਵੱਡਾ ਚੈਲੇਂਜ ਰਿਹਾ ਪੰਜਾਬੀ ਫਿਲਮਾਂ ਵਾਸਤੇ ਕਿਉਂਕਿ ਮੈਂ ਸਾਊਥ ਇੰਡੀਆ ਲੈਂਗੁਏਜ ਤੋਂ ਮੈਨੂੰ ਸਮਝ ਆ ਰਹੀ ਸੀ ਕਿ ਪੰਜਾਬੀ ਬਹੁਤ ਪਿੱਛੇ ਜਦੋਂ ਮੈਂ ਸ਼ੁਰੂਆਤ ਹੋਇਆ ਲੇਕਿਨ ਸਭ ਤੋਂ ਅੱਛੀ ਬਾਤ ਹੈ ਕਿ ਕੁਛ ਐਕਟਰ ਬਹੁਤ ਅੱਛੇ ਨਿਕਲੇ ਪੰਜਾਬੀ ਦੇ ਵਿੱਚ ਸਪੈਸ਼ਲੀ ਦਾ ਮੇਨ ਲੀਡ ਜਦ ਇੰਪਰੂਵ ਹੁੰਦੇ ਨੇ ਤਾਂ ਫਿਰ ਸਾਰਾ ਸਟਰਕਚਰ ਜਿਹੜਾ ਤੁਹਾਡਾ ਇੰਡਸਟਰੀ ਦਾ ਇੰਪਰੂਵ ਹੁੰਦਾ ਉਸਦੇ ਦੌਰਾਨ ਅੱਜ ਦੇ ਵਿੱਚ ਇਹ ਫਾਇਦਾ ਹੋ ਗਿਆ ਕਿ ਅੱਜ ਸਾਡੀ ਪੰਜਾਬੀ ਇੰਡਸਟਰੀ ਇਤਨੀ ਵੱਡੀ ਹੋ ਗਈ ਹੈ ਕਿ ਸਾਨੂੰ ਕੋਈ ਝਿਜਕ ਨਹੀਂ ਆਉਂਦੀ ਕਿ ਸਾਊਥ ਇੰਡੀਆ ਦਾ ਕੋਈ ਅੱਛਾ ਟੈਕਨੀਸ਼ੀਅਨ ਅਸੀਂ ਬੁਲਾ ਕੇ ਸਾਡੇ ਇੱਥੇ ਆ ਕੇ ਕੰਮ ਕਰਦਾ ਅਗਰ ਬਾਲੀਵੁੱਡ ਦਾ ਸਾਨੂੰ ਕੋਈ ਅੱਛਾ ਕੈਮਰਾਮੈਨ ਲੱਗਦਾ ਤਾਂ ਅਸੀਂ ਹੁਣ ਝਿਜਕਤਾਉਂਦੇ ਨਹੀਂ ਉਹਨੂੰ ਕਹਿਣ ਵਾਸਤੇ ਕਿ ਪਲੀਜ਼ ਕਮ ਐਂਡ ਡੂ ਅਵਰ ਫਿਲਮ ਔਰ ਉਹ ਵੀ ਆ ਕੇ ਕਰਦੇ ਨੇ ਦੇਖੀਏ ਇਹ ਬਹੁਤ ਬੜੀ ਚੀਜ਼ ਹੁੰਦੀ ਹੈ ਕਿ ਜਦ ਦੂਜੇ ਅੱਛੇ ਟੈਕਨੀਸ਼ੀਅਨਸ ਤੁਹਾਨੂੰ ਇੱਕ ਅਹਿਮੀਅਤ ਦੇਣ ਤੁਹਾਡੀ ਇੰਡਸਟਰੀ ਨੂੰ ਔਰ ਉੱਥੇ ਆ ਕੇ ਕੰਮ ਕਰਨ ਇਹਦਾ ਸ਼੍ਰੇਅ ਜਿਹੜਾ ਸਾਡੇ ਟੌਪ ਦੇ ਐਕਟਰਸ ਨੂੰ ਵੀ ਜਾਂਦਾ ਹੈਗਾ ਔਰ ਜਿਹੜੀ ਇੰਪਰੂਵਮੈਂਟ ਹੋਈ ਹੈ ਉਹਦੇ ਉੱਤੇ ਵੀ ਜਾਂਦਾ ਹੈ ਔਰ ਉਸ ਇੰਪਰੂਵਮੈਂਟ ਨੂੰ ਅਸੈਪਟ ਕੀਤਾ ਗਿਆ ਹੈ ਇੰਡਸਟਰੀ ਨੇ ਕਿ ਸਾਨੂੰ ਵੀ ਹੁਣ ਬਾਲੀਵੁੱਡ ਦੀ ਤਰ੍ਹਾਂ ਆਪਣੀ ਫਿਲਮ ਬਣਾਉਣੀ ਹੈ ਲੇਕਿਨ ਅੱਛੀ ਫਿਲਮ ਬਣਾਉਣੀ ਹੈ ਟੈਕਨੀਕਲੀ ਅੱਛੀ ਬਣਾਉਣੀ ਹੈ ਕਹਾਣੀ ਅੱਛੀ ਹੋਣੀ ਚਾਹੀਏ ਤਾਂ ਇਸ ਟੋਟੈਲਿਟੀ ਵਿੱਚ ਜਿਸ ਵਿੱਚ ਜੋ ਹੋ ਰਿਹਾ ਪੰਜਾਬੀ ਇੰਡਸਟਰੀ ਦੇ ਆਸ ਪਾਸ ਪਹਿਲੇ ਨਾਲੋਂ ਬਹੁਤ ਹੀ ਅੱਛਾ ਹੋ ਰਿਹਾ ਔਰ ਮੈਨੂੰ ਲੱਗਦਾ ਕਿ ਹੁਣ ਇਸ ਤੋਂ ਬੈਟਰ ਹੀ ਹੋਏਗਾ ਜੀ ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲਊਂਗੀ ਮੈਨੂੰ ਪਤਾ ਤੁਹਾਡਾ ਸ਼ਾਰਟ ਰੈਡੀ ਹੈ ਬਟ ਜ਼ਰੂਰ ਇਹ ਗੱਲਾਂ ਪੁੱਛਣੀਆਂ ਚਾਹਾਂਗੀ ਕਿ ਅਸੀਂ ਜਦੋਂ ਤੁਹਾਡਾ ਸਟਾਰਟਿੰਗ ਕਰੀਅਰ ਵੇਖਿਆ ਹੈ ਨਾ ਗ੍ਰੇ ਸ਼ੇਡ ਕਰੈਕਟਰਸ ਤੁਸੀਂ ਜ਼ਿਆਦਾ ਕੀਤੇ ਰਾਈਟ ਔਰ ਬਹੁਤ ਵਧੀਆ ਲੱਗਦੇ ਸੀ ਤੁਹਾਡੇ 'ਤੇ ਸੂਟ ਵੀ ਕਰਦੇ ਸੀ ਬਿਕੋਜ਼ ਆਏ ਉਹਨੂੰ ਕਿ ਹਾਈਡ ਕਰਕੇ ਜਾਂ ਫਿਰ ਉਹ ਐਗਰੈਸ਼ਨ ਹੈ ਫੇਸ 'ਤੇ ਉਸ ਕਰਕੇ ਹੈ ਨਾ ਸੋ ਕਦੀ ਇੱਦਾਂ ਲੱਗਿਆ ਲਾਈਫ ਦੇ ਵਿੱਚ ਜਾਂ ਸਟਾਰਟਿੰਗ ਕਰੇ ਦੇ ਵਿੱਚ ਤੁਸੀਂ ਇਹ ਚਾਹਿਆ ਕਿ ਮੈਂ ਰੋਮਾਂਟਿਕ ਫਿਲਮਾਂ ਕਰਾਂ ਬਟ ਮਿਲੇ ਤੁਹਾਨੂੰ ਕਰੈਕਟਰ ਉਸ ਤਰ੍ਹਾਂ ਦੇ ਅੱਛਾ ਇਸ ਤੋਂ ਪਹਿਲਾਂ ਮੈਂ ਤੁਹਾਡੀ ਇਸ ਗੱਲ ਦਾ ਜਵਾਬ ਦਿਆਂ ਮੈਂ ਇੱਕ ਚੀਜ਼ ਹੋਰ ਜ਼ਰੂਰੀ ਦੱਸਣਾ ਚਾਹੁੰਦਾ ਕਿ ਇਹਦੇ 'ਚ ਹੀਰੋਇਨ ਨੂੰ ਵੀ ਅਸੀਂ ਇੰਟਰੋਡਿਊਸ ਕਰ ਰਹੇ ਹਾਂ ਕੁਲਨੂਰ ਬਰਾਰ ਉਸਦਾ ਨਾਂ ਹੈ ਆਪਣੇ ਲੁਧਿਆਣਾ ਦੀ ਹੈਗੀ ਤਾਂ ਉਸਦੀ ਕਾਸਟਿੰਗ ਵੀ ਬੜੀ ਇੰਟਰਸਟਿੰਗ ਰਹੀ ਕਿ ਅਸੀਂ ਬਹੁਤ ਸੇ ਲੋਕ ਸਾਨੂੰ ਮਿਲੇ ਲੇਕਿਨ ਮੈਨੂੰ ਚਾਹੀਦਾ ਸੀ ਕਿ ਲੜਕੀ ਦੇ ਫੇਸ 'ਤੇ ਮੈਨੂੰ ਪੰਜਾਬੀਅਤ ਦਿਖਣੀ ਚਾਹੀਦੀ ਤਾਂ ਉਸਨੂੰ ਅਸੀਂ ਲਾਂਚ ਕਰ ਰਹੇ ਹਾਂ ਤਾਂ ਮੈਂ ਉਸਨੂੰ ਵੀ ਆਲ ਦਾ ਬੈਸਟ ਕਹਾਂਗਾ ਆਪਣੇ ਬੇਟੇ ਦੇ ਨਾਲ ਦਾ ਬਾਕੀ ਜਿਹੜਾ ਤੁਸੀਂ ਸਵਾਲ ਕੀਤਾ ਮੈਂ ਐਕਚੁਲੀ ਇਸ ਚੀਜ਼ ਨੂੰ ਸਮਝ ਗਿਆ ਸੀ ਕਿ ਕਿਸ ਤਰ੍ਹਾਂ ਦੀਆਂ ਔਫਰ ਆਉਣਗੀਆਂ ਔਰ ਕਿਉਂਕਿ ਮੈਨੂੰ ਕੋਈ ਸਮਝਾਉਣ ਵਾਲਾ ਨਹੀਂ ਸੀ ਆਇਆ ਇੰਡਸਟਰੀ ਦਾ ਨਹੀਂ ਸੀ ਆਇਆ ਤਾਂ ਮੇਰੇ ਅੰਦਰ ਜੋ ਆਓ ਭਾਓ ਚੱਲਦੇ ਸੀ ਮੈਂ ਉਸਦੀ ਰਿਸਪੈਕਟ ਕੀਤੀ ਮੈਂ ਉਸਦੇ ਅਗੇਂਸਟ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੈਂ ਤਾਂ ਹੀਰੋ ਬਣ ਕੇ ਗਾਣਾ ਗਾਵਾਂਗਾ ਇਹ ਕਰਾਂਗਾ ਮੈਂ ਕਦੀ ਨਹੀਂ ਸੋਚਿਆ ਜੋ ਮੇਰੇ ਅੰਦਰ ਆਓ ਭਾਵ ਸੀ ਮੈਂ ਉਸੇ ਤਰ੍ਹਾਂ ਦੇ ਲੋਕ ਮਿਲੇ ਉਸੇ ਤਰ੍ਹਾਂ ਦਾ ਮੈਂ ਉਹਨਾਂ ਨੂੰ ਕਮਿਊਨੀਕੇਟ ਕੀਤਾ ਕਿ ਮੈਂ ਆਮ ਓਪਨ ਟੂ ਦਿਸ ਔਰ ਉਹੀ ਸ਼ੁਰੂਆਤ ਹੋਈ ਜਦ ਸ਼ੁਰੂਆਤ ਹੋਈ ਤਾਂ ਫਿਰ ਮੈਂ ਕੋਈ ਕੋਸ਼ਿਸ਼ ਨਹੀਂ ਕੀਤੀ ਆਸਤਾ ਆਸਤਾ ਹੁੰਦਾ ਕੀ ਕਿ ਜਦ ਤੁਸੀਂ ਕੁਝ ਕਰਦੇ ਹੋ ਤਾਂ ਇਹ ਇੰਡਸਟਰੀ ਐਸੀ ਕਿ ਜੇ ਲੋਕਾਂ ਨੇ ਤੁਹਾਡੇ ਬਾਰੇ ਸੋਚਣਾ ਹੈ ਤੁਸੀਂ ਤਾਂ ਸੋਚੋਗੇ ਆਪਣੇ ਬਾਰੇ ਜਦ ਉਹ ਸੋਚਦੇ ਨੇ ਤਾਂ ਜਾ ਕੇ ਤੁਸੀਂ ਬੈਟਰ ਐਕਟਰ ਸਮਝੇ ਜਾਂਦੇ ਹੋ ਕਿਉਂਕਿ ਫਿਰ ਤੁਹਾਨੂੰ ਕਹਾਣੀਆਂ ਆਫਰ ਹੁੰਦੀਆਂ ਨੇ ਡਿਫਰੈਂਟ ਰੋਲਸ ਆਫਰ ਹੁੰਦੇ ਨੇ ਮੈਂ ਉਸ ਚੀਜ਼ ਦਾ ਇੰਤਜ਼ਾਰ ਕੀਤਾ ਕਿ ਫਿਰ ਲੋਕਾਂ ਦੀ ਫੀਲਿੰਗ ਚੇਂਜ ਹੋਈ ਤੇਲਗੂ ਦੇ ਵਿੱਚ ਵੀ ਵਿਲਨ ਕੀਤਾ ਫਿਰ ਉਹਨਾਂ ਨੇ ਪੋਜ਼ਿਟਿਵ ਰੋਲ ਦਿੱਤੇ ਫਿਰ ਫਾਦਰਲੀ ਰੋਲ ਕੀਤੇ ਉਹਦੇ 'ਚ ਐਕਸੈਪਟ ਹੋਏ ਇਸ ਤਰ੍ਹਾਂ ਹੀ ਬਾਕੀ ਇੰਡਸਟਰੀ 'ਚ ਆਪਣੀ ਬਾਲੀਵੁੱਡ 'ਚ ਵੀ ਕੁਛ ਰੋਲ ਇਸ ਤਰ੍ਹਾਂ ਆਏ ਸਰਫਰੋਸ਼ ਦੀ ਤਰ੍ਹਾਂ ਹੋਰ ਕੁਛ ਫਿਲਮਾਂ ਕੀਤੀਆਂ ਇਹ ਚੇਂਜ ਜਿਹੜੀ ਹੈ ਤੁਸੀਂ ਤੁਹਾਡੀ ਮਿਹਨਤ ਹੀ ਕੁਛ ਨਾ ਕੁਛ ਖੁਸ਼ਬੂ ਜਿਹੜੀ ਉਹਨਾਂ ਤੱਕ ਪਹੁੰਚਾਉਂਦੀ ਰਹਿੰਦੀ ਹੈ ਤਾਂ ਮੈਂ ਉਸਨੂੰ ਇਹ ਫੋਲੋ ਕਰਦਾ ਮੈਂ ਉਸਦੇ ਅਗੇਂਸਟ ਜਾਣ ਦੀ ਕੋਸ਼ਿਸ਼ ਨਹੀਂ ਕਰਦਾ ਹੁਣ ਇੱਕ ਮੈਂ ਬਹੁਤ ਅੱਛੀ ਫਿਲਮ ਸ਼ੁਰੂ ਖਤਮ ਹੋਈ ਹੈ ਮੇਰੀ ਜਿਹਦਾ ਨਾਂ ਨਾਨਕ ਨਾਮ ਜਹਾਜ਼ ਹੈ ਉਹਦੇ 'ਚ ਇੱਕ ਐਸਾ ਰੋਲ ਹੈ ਜਿਹੜਾ ਮੈਂ ਸ਼ਾਇਦ ਅੱਜ ਤੱਕ ਨਹੀਂ ਕੀਤਾ ਦਾ ਉਹ ਪ੍ਰਿਥਵੀ ਰਾਜ ਕਪੂਰ ਜੀ ਨੇ ਜਿਹੜਾ ਰੋਲ ਕੀਤਾ ਸੀ ਉਹ ਮੈਂ ਕਰ ਰਿਹਾ ਲੇਕਿਨ ਅੱਜ ਦੇ ਹਿਸਾਬ ਨਾਲ ਉਹ ਕੀਤਾ ਤਾਂ ਦੇਖੋ ਸਭ ਤੋਂ ਵੱਡੀ ਚੀਜ਼ ਕਿ ਲੋਕ ਚੇਂਜ ਹੋਣ ਤੁਹਾਡੇ ਬਾਰੇ 'ਚ ਉਹ ਮਹਿਸੂਸ ਕਰਨ ਕਿ ਤੁਸੀਂ ਇਸ ਤਰ੍ਹਾਂ ਦਾ ਕੰਮ ਕਰ ਸਕਦੇ ਹੋ ਤਾਂ ਜੀ ਹਾਂ ਤਾਂ ਮੈਂ ਵੀ ਇਹੀ ਕੋਸ਼ਿਸ਼ ਕੀਤੀ ਔਰ ਹਮੇਸ਼ਾ ਆਪਣੇ ਆਪ ਨੂੰ ਇਹੀ ਸੋਚਿਆ ਕਿ ਤੁਸੀਂ ਕੁਛ ਨਾ ਕੁਛ ਸਿੱਖਦੇ ਰਹੋ ਮਿਹਨਤ ਕਰਦੇ ਰਹੋ ਮੇਰਾ ਸਭ ਤੋਂ ਵੱਡਾ ਜਿਹੜਾ ਹਥਿਆਰ ਹੈ ਇਹ ਕਿ ਕੀਪ ਲਰਨਿੰਗ
ਜਦੋਂ ਤੁਸੀਂ ਕਿਹਾ ਕਿ ਕੁਲਨੂਰ ਬਰਾੜ ਨੂੰ ਓਬਵੀਅਸਲੀ ਹੈ ਨਾ ਇੱਕ ਮਾਡਲ ਨੇ ਔਰ ਤੁਸੀਂ ਉਹਨਾਂ ਨੂੰ ਲਾਂਚ ਕਰ ਰਹੇ ਹੋ ਫਿਲਮ ਇੰਡਸਟਰੀ ਦੇ ਵਿੱਚ ਬਟ ਜਦੋਂ ਤੁਸੀਂ ਡਿਸਾਈਡ ਕੀਤਾ ਕਿ ਮੈਂ ਇੱਕ ਫਿਲਮ ਬਣਾਉਣੀ ਆ ਰਾਘਵ ਨੂੰ ਉਹਦੇ ਵਿੱਚ ਜਿਹੜਾ ਹੈ ਲਾਂਚ ਕਰਨਾ ਹੈ ਪੰਜਾਬੀ ਫਿਲਮ ਇੰਡਸਟਰੀ ਵਿੱਚ ਉਦੋਂ ਦਿਮਾਗ ਵਿੱਚ ਇਹ ਨਹੀਂ ਆਇਆ ਕਿ ਪੰਜਾਬੀ ਐਕਟਰੈਸ ਜਿਹੜੀ ਆਲਰੇਡੀ ਇਸਟੈਬਲਿਸ਼ ਨੇ ਇਸ ਇੰਡਸਟਰੀ ਵਿੱਚ ਉਹਨਾਂ ਨੂੰ ਲਿਆ ਜਾਵੇ ਜਾਂ ਫਿਰ ਤੁਸੀਂ ਦੇਖ ਕੇ ਸਭ ਕੁਝ ਸਟੋਰੀ ਦੇ ਹਿਸਾਬ ਨਾਲ ਫਿਰ ਕੁਲਨੂਰ ਨੂੰ ਜਿਹੜਾ ਹੈ ਫਾਈਨਲ ਕੀਤਾ ਨਹੀਂ ਖਿਆਲ ਆਇਆ ਸੀ ਲੇਕਿਨ ਜਿਸ ਤੁਸੀਂ ਇਸਟੈਬਲਿਸ਼ ਐਕਟਰ ਨੂੰ ਲੈਂਦੇ ਹੋ ਫਿਰ ਉਸਦੇ ਸਾਥ ਥੋੜ੍ਹੀਆਂ ਮਜਬੂਰੀਆਂ ਵੀ ਆਉਂਦੀਆਂ ਨੇ ਕਿ ਉਹਨਾਂ ਨੂੰ ਇਹ ਟਾਈਮ ਜਿਹੜਾ ਸਾਡਾ ਮਾਰਚ ਦਾ ਮਹੀਨਾ ਸੀ ਫਸਟ ਨੂੰ ਸਟਾਰਟ ਕਰਨਾ ਇਹ ਚੇਂਜ ਨਹੀਂ ਸੀ ਹੋਣਾ ਔਰ ਜਿਹੜੇ ਵੱਡੇ ਆਰਟਿਸਟ ਨੇ ਬਿਜ਼ੀ ਵੀ ਹੁੰਦੇ ਨੇ ਉਹ ਤੋ ਇਸ ਤਰ੍ਹਾਂ ਦੀ ਸੋਚ ਵੀ ਆਈ ਸੀ ਕਦੇ ਅਪਰੋਚ ਵੀ ਕੀਤਾ ਸੀ ਲੇਕਿਨ ਉਹ ਡੇਟਸ ਨਹੀਂ ਸੀ ਹੈ ਲੇਕਿਨ ਸਾਡਾ ਇਹ ਤੈਅ ਸੀ ਕਿ ਫਿਲਮ ਅਸੀਂ ਫਸਟ ਮਾਰਚ ਨੂੰ ਸ਼ੁਰੂ ਕਰਨੀ ਹੈ ਤੋ ਉਹਦੇ ਵਿੱਚ ਇਹ ਕਿ ਜਾਂ ਤਾਂ ਟੋਪ ਦਾ ਹੋਏਗਾ ਜਾਂ ਅਸੀਂ ਕਿਸੇ ਬੱਚੇ ਨੂੰ ਅਸੀਂ ਇੰਟਰੋਡਿਊਸ ਕਰਾਂਗੇ ਤੋ ਸਾਡੀ ਸਾਇਮਨਟੇਨੀਅਸਲੀ ਦੋਨੋਂ ਚਾਲੂ ਸੀ ਉਸਦੇ ਵਿੱਚ ਕੁਲਨੂਰ ਆ ਗਈ ਤੋ ਹੈਪੀਲੀ ਵੀ ਅਸੈਪਟਿਡ ਦੈਟ ਕਿ ਇਹ ਵੀ ਕੋਈ ਵਾਹਿਗੁਰੂ ਦਾ ਕੋਈ ਹੋਏਗਾ ਸਾਡੇ ਲਈ ਕਿ ਹਾਂ ਬਾਈ ਇੱਦਾਂ ਸ਼ੁਰੂਆਤ ਕਰੋ ਤੋ ਆਮ ਸੋ ਉਹੀ ਕੀਤਾ ਸੀ ਜੋ ਸਾਡੇ ਦਿਮਾਗ 'ਚ ਜੋ ਰੱਬ ਨੇ ਰਸਤੇ ਖੋਲ੍ਹੇ ਸੀ ਉਹਨੂੰ ਫੋਲੋ ਕਰਦੇ ਗਏ ਜੀ ਮਨਦੀਪ ਹੁਣੀ ਜਿਹੜੀ ਫਿਲਮ ਡਾਇਰੈਕਟ ਕਰ ਰਹੇ ਨੇ ਉਹਨਾਂ ਬਾਰੇ ਕੀ ਕਹੋਗੇ ਕਿ ਸਰ ਡਾਇਰੈਕਟਰ ਲੱਗੇ ਤੁਹਾਨੂੰ ਬਹੁਤ ਅੱਛਾ ਦੇਖ ਮਨਦੀਪ ਜਦ ਮੈਨੂੰ ਮਿਲਿਆ ਰਤਨੌਲਾ ਜੀ ਨੇ ਮਿਲਾਇਆ ਉਹਨਾਂ ਨੇ ਕੁਛ ਫਿਲਮਾਂ ਕੀਤੀਆਂ ਸੀ ਉਹਦੇ ਬਾਅਦ ਮੇਰਾ ਕੋਈ ਸਵਾਲ ਜਵਾਬ ਉਹਨਾਂ ਨਾਲ ਨਹੀਂ ਸੀ ਹੈ ਕਿ ਤੁਸੀਂ ਇਹ ਕਿਉਂ ਨਹੀਂ ਕੀਤਾ ਨਹੀਂ ਮੈਂ ਬਿਲੀਵ ਕਰਦਾ ਕਿ ਜਾਂ ਤਾਂ ਤੁਹਾਨੂੰ ਆਉਂਦਾ ਜਾਂ ਨਹੀਂ ਆਉਂਦਾ ਹੈ ਨਾ ਔਰ ਜਦ ਤੁਸੀਂ ਕੰਮ ਕਰਨ ਜਾਂਦੇ ਹੋ ਤੁਸੀਂ ਇੱਕ ਦੂਜੇ 'ਤੇ ਵਿਸ਼ਵਾਸ ਰੱਖਣਾ ਹੀ ਚਾਹੀਦਾ ਤੁਹਾਨੂੰ ਔਰ ਮੈਂ ਬਹੁਤ ਖੁਸ਼ੀ ਹੈ ਮੈਨੂੰ ਮਨਦੀਪ ਜਿਹੜਾ ਮੇਰਾ ਭਰਾ ਵਰਗਾ ਔਰ ਬਹੁਤ ਹੀ ਇਮਾਨਦਾਰ ਔਰ ਬਹੁਤ ਹੀ ਓਨੈਸਟ ਹੈ ਆਪਣੇ ਕੰਮ ਵਿੱਚ ਕਿਉਂਕਿ ਇਹ ਫਿਲਮ ਸ਼ੁਰੂ ਕਰਨ ਤੋਂ ਪਹਿਲਾਂ ਕੋਈ ਢਾਈ ਮਹੀਨੇ ਅਸੀਂ ਇਕੱਠੇ ਆਲਮੋਸਟ ਰੋਜ਼ ਗੁਜ਼ਾਰ ਰਹੇ ਸੀ ਸਕ੍ਰਿਪਟਿੰਗ ਵਾਸਤੇ ਬੈਠਦੇ ਸੀ ਉਸਦੀ ਇਨਵੋਲਵਮੈਂਟ ਜਿਹੜੀ ਹੈ ਮੇਰੇ ਤੋਂ 1000% ਜ਼ਿਆਦਾ ਹੀ ਹੋਏਗੀ ਘੱਟ ਨਹੀਂ ਹੋ ਸਕਦੀ ਤੋ ਆਮ ਵੈਰੀ ਹੈਪੀ ਕਿ ਸਾਡੀ ਟੀਮ ਜਿਹੜੀ ਕੈਸੀ ਬਣੀ ਜਿਹਦੇ 'ਚ ਮੈਂ ਪ੍ਰਾਊਡਲੀ ਕਹਿ ਸਕਦਾ ਆਮ ਵੈਰੀ ਹੈਪੀ ਵਿਦ ਮਾਈ ਡਾਇਰੈਕਟਰ ਥੈਂਕ ਯੂ ਸੋ ਮਚ ਤੁਸੀਂ ਸਾਨੂੰ ਟਾਈਮ ਦਿੱਤਾ ਔਰ ਮੈਂ ਉਮੀਦ ਕਰਦੀ ਹਾਂ ਕਿ ਜਿਸ ਤਰ੍ਹਾਂ ਅਸੀਂ ਤੁਹਾਨੂੰ ਜ਼ਿਆਦਾ ਮਿਸ ਕਰਦੇ ਹਾਂ ਪੰਜਾਬੀ ਸਿਨੇਮੇ ਦੇ ਕਿਉਂਕਿ ਹਾਲਾਂਕਿ ਤੁਹਾਡੇ ਕੋਲ ਬਹੁਤ ਜ਼ਿਆਦਾ ਪ੍ਰੋਜੈਕਟਸ ਹੈਗੇ ਆ ਅਸਾਈਨਮੈਂਟਸ ਹੁੰਦੇ ਹੈ ਹੋਰ ਇੰਡਸਟਰੀ ਵਿੱਚ ਕੰਮ ਕਰਨ ਦੇ ਉੱਥੇ ਵੀ ਉਹ ਜ਼ਰੂਰੀ ਹੈ ਬਟ ਸਟਿਲ ਅਸੀਂ ਇਹ ਚਾਹਾਂਗੇ ਕਿ ਇਸ ਤੋਂ ਬਾਅਦ ਜਿਹੜੇ ਹੈ ਹੋਰ ਪ੍ਰੋਜੈਕਟਸ ਵੀ ਆਉਂਦੇ ਰਹਿਣ ਔਰ ਅਸੀਂ ਹਮੇਸ਼ਾ ਤੁਹਾਨੂੰ ਪੰਜਾਬੀ ਸਕਰੀਨਸ 'ਤੇ ਵੀ ਦੇਖਦੇ ਰਹੀਏ ਜ਼ਰੂਰ ਤੁਹਾਨੂੰ ਨਿਰਾਸ਼ ਨਹੀਂ ਕਰਾਂਗੇ ਆਪਣੇ ਦੋਸਤਾਂ ਨੂੰ ਨਿਰਾਸ਼ ਨਹੀਂ ਕੀਤਾ ਜਾਏਗਾ ਜ਼ਰੂਰ ਤੁਹਾਡੇ ਸਾਹਮਣੇ ਕਿਸੇ ਨਾ ਕਿਸੇ ਰੂਪ ਜ਼ਰੂਰ ਆਉਂਦੇ ਰਹਾਂਗੇ ਆਲ ਦਾ ਬੈਸਟ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਤੜਕਾ ਪੰਜਾਬੀ ਲਾਈਕ ਕਰੋ ਯੂਟਿਊਬ ਚੈਨਲ ਸਬਸਕ੍ਰਾਈਬ ਕਰੋ ਅਤੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ